पहली एंट्री भी अज क्लास की वेटिंग चेसी। थैंक यू जी, बट थोड़ा जब प्रॉब्लम क्रिएट हो रही है इतने फाइल तो पता नहीं की हो गया जी, ओपन नहीं हो रही है। सो वंस अगेन मैं ट्राई कर लेना जी, होल्ड जस्ट वेट जी। हाँ जी, ऑलरेडी ओपन पई हुई है फाइल, बट पता नहीं क्यों इतने ओपन शो नहीं हो रही है। मोबाइल ओवरलोड होने करके हो रहा है ये, काफी ज्यादा प्रॉब्लम दे रहा है। ओहो जस्ट 1 मिनट जी, जस्ट 1 मिनट वेट करो जी। आई डोंट नो व्हाट हैपन द ये। तो 1 मिनट दे लिए मैं कमेंट ऑफ कर रहा हूँ जी, ठीक है जी, ताकि आप शुरू कर सकिए क्लास। ठीक है जी, हाँ जी, आज 7-8 मिनट खराब हो गए ओपन ना होने करके ही। चलो जी कोई गल नहीं, हूँ होप है कि ऐतकी सही ओपन हो जाएगी फाइल, प्रॉब्लम ना आवे तो। हाँ जी ठीक है जी, चलो जी वेलकम सब दा, बहुत बहुत स्वागत। सो शुरू कर दें इसकी क्लास, अगे 5-7 मिनट वेस्ट हो गया तो हूँ समा वेस्ट नहीं करना आप। चलो जी वेलकम जी, अज का अपना जोड़ा टॉपिक है जी कहानीकार मोहन भंडारी है जी। इस तो पहला आप एक कहानीकार प्रीतलड़ी कर चुके हैं, शुरू कर दें जी अज की क्लास। कमेंट्स ऑफ तो नहीं है, आ नहीं रहे है, की गल जी अज यूट्यूब भी प्रॉब्लम दे रहा है कि हाँ जी कमेंट शो नहीं हो रहे मेरे को किसी दे भी। पहला क्वेश्चन मैं शो जरूर करवा दिता, मोहन भंडारी का जन्म कदों तो कितने होया, कितने होया तुसी आप दस दो जी। हाँ जी कदों तो कितने होया मोहन भंडारी का जन्म, इदा तो सारी गड़बड़ हो जानी जी। कमेंट्स शो नहीं हो रहे है, क्यों नहीं हो रहे पता नहीं, वॉइस कंफर्म करवाओ जी या दोबारा लाइव होना पैना जी, पता नहीं की गल हुई है जी, मैं लगता दोबारा लाइव होना पैना। हाँ जी हाँ जी हूँ आ रहे हैं कमेंट्स। चलो जी सी ऑप्शन लगभग सारे वालों करो कमेंट्स, ताकि मैं कंफर्मेशन होवे भी सब कुछ ओके चल रहा है या नहीं, फटाफट आन दो जी आंसर। 14 फरवरी 1937, सी ऑप्शन काफ़ी दिखाई देता सी, फिर पता नहीं हुण की हो गया, वापस फिर कमेंट्स ऑफ हो गए। मे बी कुछ टेक्निकल प्रॉब्लम है या फिर मोबाइल से प्रॉब्लम है, टिड्डियाँ की आवाज़ ज़्यादा आती है जी। ओके चल रही है जी, अच्छा जी ठीक है जी, बट तुहाडे कमेंट्स नहीं आ रहे, हुण आने शुरू हो जी। 14 फरवरी 1937 ठीक है जी, जिन्होंने भी 14 फरवरी 1937 की, टिड्डियाँ की आवाज़ ऑलरेडी ज़्यादा है जी, इस करके ही ज़्यादा आ रही है। क्वेश्चन नंबर 2 दे वल वधिया, क्वेश्चन नंबर 2 कितने होया असल च वो किसी ने दस्या नहीं। चलो ठीक है जी, इत्थे नोट कर लो, बनपौरा संगरूर, ठीक है जी, पिंड का नाम बनपौरा, नथू राम माता भगवान दे, ठीक है जी, भीम सेन जी 14 फरवरी 1937 संगरूर च, ठीक है जी। क्वेश्चन नंबर 2, मोहन भंडारी की पहली कहानी कैड़ी सी, ए ऑप्शन अधवाटे, बी ऑप्शन तिलचौली, सी ऑप्शन काठ दी लत, डी ऑप्शन मनुख दी पैड़। करेक्ट ऑप्शन चूज करो जी क्वेश्चन नंबर 2 दे लई। सो चलो देखते हैं की बनता है, आन दो आंसर। असल च कमेंट्स कभी शो होंगे आ कभी नहीं होंगे आ, समझ नहीं आ रही की चक्कर आ, नेटवर्क की प्रॉब्लम आ जा मोबाइल दी है। मोबाइल जरूर अज थोड़ा जहा हैंग हो रहा सी, समझ नहीं आ रही शायद ओवरलोड होने करके, बट हुण किसी के कमेंट फिर शो नहीं हो रहे, वापस शो हुण हट गया। मैनू लगता ज़्यादा रिकॉर्डेड क्लास ही बनानी पैनी, तो जां फिर काफ़ी काम खराब हो रहा जी अज।
हाँ जी, हुण कुछ मिनट से शो हो रहा वापिस। ए ऑप्शन खिलेश जी, सरगुण जी, गगन जी, प्रियंका जी, जसवीर जी, सब दा ए ऑप्शन अद वाटे आ रहे जी। हाँ जी, बाकी भी कर देना आंसर, वैसे कर ही चुके हैं, बट जड़ी प्रॉब्लम है नेटवर्क दी उस करके शो नहीं हो रहा। अद वाटे ठीक है जी सब दा। क्वेश्चन नंबर 3 दे वल वध दें जी। क्वेश्चन नंबर 3, मोहन भंडारी का पहला कहानी संग्रह केड़ा सी? मोहन दी अख, बर्फ लताड़े, रुख, तिलचौली, तन पत्तन। ठीक है जी, हुण कुछ ठीक है, मैसेज भी शो हो रहे हैं। हाँ जी, मोहन भंडारी का पहला कहानी संग्रह केड़ा सी? तिलचौली आंसर आ रहा है जी। हरप्रीत जी, अमरीक जी, नेहा जी, विक्की जी ते अंकुश जी का। विक्की जी का ए आ रहा है जी, मोहन दी अख, बाकी सब दा सी ऑप्शन, तिलचौली आ रहा है जी। सो ठीक है जी, काफ़ी हद तक सारे दे ही जिन्ह ने सी ऑप्शन चूज़ किया, बाकी जड़े आ जी उन्हों का गलत हो गया, नोट कर लें जी। ठीक है जी, सी ऑप्शन तिलचौली करेक्ट होएगा। क्वेश्चन नंबर 4 जी। अच्छा, 1965 च प्रकाशित क्वेश्चन नंबर 4 है जी, भारतीय साहित्य अकादमी अवार्ड किस रचना में मिलया? किस रचना में मिलया? ये सब नू आता होना क्वेश्चन, बहुत ज़्यादा ईजी है तो बहुत ज़्यादा इंपोर्टेंट भी है जी। मोहन दी अख, तिलचौली, काठ दी लत ते पछाण। करेक्ट ऑप्शन चूज करो जी, कि रचना में मिले जी। वापिस मैं लगता है जी कमेंट्स ऑफ हो गए ने, सो वंस अगेन मैं ट्राई करदा, कमेंट्स ऑफ पता नहीं क्यों हो रहे हैं, समझ नहीं आ रही है। हाँ जी, आन दो जी आंसर फटाफट, बाकी हो सकता आंसर आ भी गए होन, बट इतने नेटवर्क प्रॉब्लम है, की है समझ नहीं आ रही, कमेंट्स शो नहीं हो रहे किसी भी तरीके नाल। भारतीय साहित्य अकादमी अवार्ड, एक मिनट दे लिए मैं डाटा ऑफ करके दोबारा चला के देखदा जी। ठीक, हाँ जी कमेंट्स करो जी, हुण देखो कि हजे ठीक होया कम कि हजे भी उवें आ। कमेंट्स वैसे जरूर थोड़े बहुत होने लग गए जी। 98 च लिखी, गुड ईवनिंग जी शैली जी, हरप्रीत जी का ए आंसर, मोहन की अख 1998। ठीक है जी, 1998 मोहन की अख बिल्कुल करेक्ट है जी। हुण ठीक है जी, शायद नेटवर्क भी, देखते हैं अगे की बनता है। क्वेश्चन नंबर 5 जी, क्वेश्चन नंबर 5 है जी, मोहन भंडारी किस खेत्र नाल संबंधित है? माझे नाल, मालवे नाल, दुआबे नाल, पुआध नाल। करेक्ट ऑप्शन चूज करो जी। क्वेश्चन नंबर 5, मोहन भंडारी किस खेत्र नाल संबंधित है? जस्सी जी ए ऑप्शन, खिलेश जी, चार दे ली ए ऑप्शन ठीक है जी। 5 दे ली चूज करो जी। क्वेश्चन नंबर 5, मोहन भंडारी किस इलाके नाल है जी संबंधित? बी ऑप्शन मोहित जी, अंकुश जी, जसवीर जी, मालवे दे नाल, नेहा जी आंसर कर रहे जी, गगन जी, जस्सी जी, सुंदरा जी। ठीक है जी, सब दा जिन्ह ने मालवा चूज किया, मालवे नाल संबंधित है जी मोहन भंडारी। क्वेश्चन नंबर 6 जी, मोहन भंडारी दियां समुच्चियां कहानियां का संग्रह केड़ा है जी? तन पत्तन, पछाण, मनुख दी पैड़, कथा वार्ता। करेक्ट ऑप्शन चूज करो जी, केड़ी है सही ऑप्शन? समुच्चियां कहानियां का संग्रह, डी ऑप्शन हरप्रीत जी, मोहित जी का सी, नेहा जी डी ऑप्शन, कथा वार्ता, जसवीर जी, सरगुण जी, अंकुश जी, सुखबीर जी, सुखबीर जी का सी, बाकी डी ऑप्शन, अमित जी, शैली जी, अमित जी का डी, शैली जी का सी, परमजीत जी, गुरनूर जी, कुलविंदर जी डी ऑप्शन, शैली जी, रजनीश जी सी ऑप्शन, अमरीक जी का भी सी, गगन जी, अमित जी डी ऑप्शन। डी ऑप्शन वाले सारे ठीक है जी, कथा वार्ता। ठीक है जी, सन लगभग शायद, हाँ जी 2000 च ही है जी। ठीक है जी, 2000 च लिखी हुई। क्वेश्चन नंबर 7, अपने जद्दी काम तो वांझे होने की कहानी कैड़ी है? जमीला, बांबी, मंटो अजय ज्योंदे, जां फिर डी कोटना। करेक्ट ऑप्शन चूज करो जी क्वेश्चन नंबर 7 दे लई। काफ़ी ज़्यादा अज वॉइस बैकग्राउंड च आ रही है, सो पता नहीं किवें अज इन्हों का, चलो कुदरती है ये तो। ठीक है जी, कंट्रोल नहीं किया जा सकता इन्हों पर। डी ऑप्शन आ रहा जी कोटना। सुखबीर जी, विक्की जी, कुलविंदर जी, अमृत जी, मोहित जी, सबदा मान साहब। ठीक है जी, सबदा ही ठीक है, कोटना, जद्दी काम तो वांझे होने की कहानी, नेहा जी, अमरीक जी, अमृत जी, सबदा ठीक है जी। क्वेश्चन नंबर 8 जी,
अच्छा गोरा भाषा भी सुनी जाती है जी कि सेम ही लगभग उदां दा ही विशा गोरा भाषा च भी चुकया गया है। क्वेश्चन नंबर 8 जी, मोहन भंडारी दियां कहानियां दे पात्र किहो जिहे हुंदे हन? ए ऑप्शन खेत मजदूर, बी ऑप्शन किसान, सी ऑप्शन मध वर्गी ते डी ऑप्शन उपरोक्त सारे। नेहा जी, सुखबीर जी, मान साहब, हरप्रीत जी, विक्की जी, सब दा डी आंसर आ रहा। अमृत जी, मोहित जी, कुलविंदर जी, डी ऑप्शन मनप्रीत जी, शैली जी, खिलेश जी, मकैनिकल इंजीनियर। खिलेश जी मतलब तो मकैनिकल इंजीनियर करने तो बाद बीएड वाल आए हो, कुछ इदा ही लग रहा थोड़े नाम तो। ठीक है जी, डी ऑप्शन सब दा। प्रभ जी ठीक है जी, डी ऑप्शन। गुरनूर जी डी ऑप्शन ठीक है जी। शैली जी, सो जेडे भी नवे वेटर है जी चैनल में सबसक्राइब जरूर कर लेना जी, बफरिंग बहुत प्रॉब्लम है जी। शैली जी अज तो मेरे को भी नैटवर्क बहुत ही घट है जी, जिस करके मतलब नैटवर्क ओके है बट रेंज जी नैट की है जी स्पीड वो नहीं है जी। क्वेश्चन नंबर इसे करके शुरू से प्रॉब्लम आ रही थी, हूँ कुछ ठीक है अगे नालों। क्वेश्चन नंबर 9 जी, मोहन भंडारी ने पहली कहानी कि जमात में पढ़ते ने लिखी सी? नौवीं, दसवीं, ग्यारहवीं। आप पहली पहली नहीं जी, ग्यारहवीं है जी। ठीक है जी, असल च टाइप होया नहीं, एक ग्यारहवीं बारहवीं। नौवीं 1953। गुरनूर जी वेरी गुड जी, 1953 सही है जी बिल्कुल। नौवीं जमात दे विच 1953। सत श्री अकाल जी गगन जी। अज जी लगभग सब दा ही नेटवर्क वीक लग रहा है, मेरे को तो ऑलरेडी है ही है। ठीक है जी, राजपाल जी, रजनीश जी, गलत हो गया जी बी ऑप्शन, एयरटेल दे टावर ही नहीं है जी। क्वेश्चन नंबर 10 जी, मोहन भंडारी किस सदी का लेखक है जी? 19वीं, 20वीं, 20वीं, 21वीं ते जां फिर 20वीं 21वीं इकट्ठा जिहड़ा ऑप्शन है वो जी। हाँ जी 19वीं, 20वीं, 20वीं, 21वीं जां फिर 21वीं ते 20वीं इकट्ठी। नाइन्थ, नाइन्थ ठीक है जी। अगे चूज़ करो क्वेश्चन नंबर 10 दे लिए आंसर। अंकुश जी, मनप्रीत जी, डी ऑप्शन। नेहा जी का ए आ रहा। हाँ जी देखो जी, बर्थडे हिसाब नाल अंदाजा लगाओ जी। सत श्री अकाल जी, ए ऑप्शन काफ़ी आंसर आ रहा जी। बी ऑप्शन गगन जी, सुखबीर जी बी ऑप्शन। चलो जी ठीक है, डेट ऑफ बर्थ 1937 है जी। गुरनूर जी डेट ऑफ बर्थ जेकर 1937 है फिर लाओ हिसाब किताब की बनेगा जी, बी ऑप्शन। चलो जी ठीक है, मैं ही दस दिना जी, डी ऑप्शन करेक्ट बनेगा जी। 20वीं, 21वीं, इकली 20वीं इसलिए करेक्ट नहीं बनेगा क्योंकि 1937 चलो डेट ऑफ बर्थ है जी। ठीक है जी, डेट ऑफ बर्थ के अकॉर्डिंग ये 20वां यानी कि 20वीं सदी चल रही है जी, ये 20वीं सदी चल रही है। ठीक है जी, तो 21वीं इस वेले चल रही है 2000 तो प्लस वाली। ठीक है जी, तो हजे भी ज्यौदे जागते ने जी। क्वेश्चन नंबर 11 जी, केड़ी कहानी तो प्रसिद्धि मिली? मोहन भंडारी ने केड़ी कहानी तो प्रसिद्धि मिली? मून की अख, पछाण, मनुख की पैड़, मैनू टैगोर बना दे, मैनू टैगोर बना दे। मां करेक्ट ऑप्शन चूज़ करो जी क्वेश्चन नंबर 11 दे लई। हाँ जी 11 दा डी अमृत जी, मान साहब डी, जसवीर जी, राजपाल जी, राजपाल जी ए आंसर कर रहे जी, अमृत जी डी आंसर, विक्की जी डी, मैनू टैगोर बना दे, नेहा जी, सरगुण जी। जी जिन्हों का भी आंसर डी आया है क्वेश्चन नंबर 11 दे लई, बिल्कुल करेक्ट है जी, मैनू टैगोर बना दे मां इस तो प्रसिद्धि मिली। ठीक है जी, क्वेश्चन नंबर 12 जी, देखो मून की अख तो है ही है फेमस, उस कोई मतलब वो गल नहीं है, दो राय नहीं कह सकते, बट जी प्रसिद्धि मिली है वो मैनू टैगोर बना दे। क्वेश्चन नंबर 12 जी, मोहन भंडारी ने सिक्ख्या विभाग में किन्ने साल नौकरी की? 17 साल, 27 साल, 37 साल, 47 साल। करैक्ट ऑप्शन चूज़ करो जी क्वेश्चन नंबर 12 के लिए, 11 के लिए। ठीक है जी, जिन्होंने भी डी किया आंसर, सुंदरा जी, शैली जी, ठीक है जी, 12 के लिए डी आ रहा। ए ऑप्शन सतविंदर जी, विक्की जी का सी, अमृत जी सी, शैली जी डी, जस्सी जी डी ऑप्शन 11 के लिए।
11 ਲਈ ਠੀਕ ਹੈ ਜੀ, 12 ਦਾ ਆਉਂਦਾ ਹੁਣ ਆਨਸਰ। ਮਨਪ੍ਰੀਤ ਜੀ, ਗਗਨ ਜੀ, ਅੰਮ੍ਰਿਤ ਜੀ ਸੀ ਆਪਸ਼ਨ, ਗਗਨ ਜੀ ਦਾ ਡੀ ਆਪਸ਼ਨ, ਸਰਗੁਣ ਜੀ ਸੀ, ਗੁਰਨੂਰ ਜੀ 37 ਸਾਲ। ਠੀਕ ਹੈ ਜੀ, ਬਿਲਕੁਲ, ਜਿਨ੍ਹਾਂ ਨੇ ਵੀ 37 ਸਾਲ ਚੂਜ਼ ਕੀਤਾ ਜੀ। ਹਾਂਜੀ, 37 ਸਾਲ, ਮੋਹਨ ਭੰਡਾਰੀ ਨੇ ਸਿੱਖਿਆ ਵਿਭਾਗ ਦੇ ਵਿੱਚ 37 ਸਾਲ ਨੌਕਰੀ ਕੀਤੀ। ਕੁਐਸਚਨ ਨੰਬਰ 13 ਜੀ, ਸਾਹਿਤ ਅਕਾਦਮੀ ਅਵਾਰਡ ਚੰਡੀਗੜ੍ਹ ਵੱਲੋਂ, ਸਾਹਿਤ ਅਕਾਦਮੀ ਚੰਡੀਗੜ੍ਹ ਵੱਲੋਂ ਕਿਹੜੇ ਕਹਾਣੀ ਨੂੰ, ਕਿਹੜੇ ਕਹਾਣੀ ਸੰਗ੍ਰਹਿ ਨੂੰ ਇਨਾਮ ਮਿਲਿਆ? ਸਾਹਿਤ ਅਕਾਦਮੀ ਚੰਡੀਗੜ੍ਹ ਵੱਲੋਂ ਕਿਹੜੇ ਕਹਾਣੀ ਸੰਗ੍ਰਹਿ ਨੂੰ ਇਨਾਮ ਮਿਲਿਆ? ਗੋਰਾ ਬਾਦਸ਼ਾਹ, ਤਿਲਚੌਲੀ, ਕਾਠ ਦੀ ਲੱਤ, ਮੂਨ ਦੀ ਅੱਖ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਤਿਲਚੌਲੀ ਨੇਹਾ ਜੀ ਦਾ ਆਂਸਰ ਆ ਰਿਹਾ, ਹਰਪ੍ਰੀਤ ਜੀ ਦਾ ਬੀ ਆਪਸ਼ਨ, ਵਿੱਕੀ ਜੀ, ਸੁਖਬੀਰ ਜੀ, ਪਰਮਜੀਤ ਜੀ, ਗਗਨ ਜੀ, ਸ਼ੈਲੀ ਜੀ, ਸਭ ਦਾ ਹੀ ਬੀ ਆਂਸਰ ਤਿਲਚੌਲੀ। ਗੁਰਨੂਰ ਜੀ, ਕੁਲਵਿੰਦਰ ਜੀ, ਸਤਵਿੰਦਰ ਜੀ, ਠੀਕ ਹੈ ਜੀ, ਸਭ ਦਾ ਤਿਲਚੌਲੀ ਕਰੈਕਟ ਆਂਸਰ ਹੈ। ਕੁਸ਼ਚਨ ਨੰਬਰ 14 ਦੇ ਵੱਲ ਵੱਧਦੇ ਹਾਂ ਜੀ। ਕੁਸ਼ਚਨ ਨੰਬਰ 14 ਜੀ, ਮੋਹਨ ਭੰਡਾਰੀ ਨੂੰ ਕਿਸ ਵਜੋਂ ਜਾਣਿਆ ਜਾਂਦਾ ਹੈ? ਸੋ ਅੱਜ 32 ਲਾਈਵ ਨੇ, ਵੈਸੇ ਮੈਂ ਦੇਖ ਰਿਹਾ ਸੀ ਕਾਫੀ ਜ਼ਿਆਦਾ ਐਕਟਿਵ ਹੁਣ ਹੋਏ ਆ ਲੋਕ, ਕਿਉਂਕਿ ਜਦੋਂ ਡੇਟ ਅਨਾਊਂਸ ਹੋ ਗਈ ਹੈ ETT ਦੀ, ਠੀਕ ਹੈ ਜੀ, ਜਿਸ ਦਿਨ ਹੋ ਗਈ ਪੰਜਾਬੀ ਦੀ ਡੇਟ ਅਨਾਊਂਸ ਮਾਸਟਰ ਕੈਡਰ ਦੀ, ਉਸ ਦਿਨ ਹੋਰ ਜ਼ਿਆਦਾ ਐਕਟਿਵ ਹੋ ਜਾਣਗੇ ਜੀ। ਪਛਾਣ, ਪਛਾਣ ਆਂਸਰ ਅਮਰੀਕ ਜੀ, ਪਛਾਣ ਸੀ ਆਪਸ਼ਨ ਡੀ, ABCD ਸਾਰੇ ਹੀ ਮਿਕਸ ਆਂਸਰ ਆ ਰਹੇ ਜੀ। ਕਲੇਸ਼ ਜੀ ਏ ਆਪਸ਼ਨ, ਸ਼ੈਲੀ ਜੀ ਦਾ ਸੀ ਆ ਰਿਹਾ ਜੀ, ਮੋਹਿਤ ਜੀ ਸੀ, ਨੇਹਾ ਜੀ ਡੀ ਆਪਸ਼ਨ। ਦੇਖੋ ਜੀ, ਕਹਾਣੀਕਾਰ ਵੱਡਾ ਹੋਇਆ, ਠੀਕ ਹੈ ਜੀ, ਬਟ ਸ਼ਬਦ ਸ਼ਿਲਪਕਾਰ ਕਿਹਾ ਜਾਂਦਾ ਜੀ, ਠੀਕ ਹੈ ਜੀ, ਸ਼ਬਦ ਸ਼ਿਲਪਕਾਰ ਕਿਹਾ ਜਾਂਦਾ। ਵੈਰੀ ਗੁੱਡ ਜੀ ਗੁਰਨੂਰ ਜੀ, ਇਹ ਆਪਸ਼ਨ ਕਰੈਕਟ ਹੋਵੇਗਾ, ਮੋਹਨ ਭੰਡਾਰੀ ਨੂੰ ਜਾਣਿਆ ਜਾਂਦਾ ਸ਼ਬਦ ਸ਼ਿਲਪਕਾਰ ਦੇ ਤੌਰ ਤੇ। ਸੋ ਸ਼ਬਦ ਸ਼ਿਲਪੀ ਕਰੈਕਟ ਆਂਸਰ ਹੋਵੇਗਾ। ਕੁਐਸਚਨ ਨੰਬਰ 15 ਜੀ, ਠੀਕ ਹੈ ਜੀ, ਕੁਲਵਿੰਦਰ ਜੀ, ਰਾਜਪਾਲ ਜੀ, ਠੀਕ ਹੈ ਜੀ। ਕੁਐਸਚਨ ਨੰਬਰ 15 ਜੀ, ਮੋਹਨ ਭੰਡਾਰੀ ਨੂੰ ਕੁਲਵੰਤ ਸਿੰਘ ਵਿਰਕ ਅਵਾਰਡ ਕਿਸ ਰਚਨਾ ਲਈ ਮਿਲਿਆ? ਮੋਹਨ ਦੀ ਅੱਖ, ਪਛਾਣ, ਮਨੁੱਖ ਦੀ ਪੈੜ, ਮੈਨੂੰ ਟੈਗੋਰ ਬਣਾ ਦੇ ਮਾਏ। ਹਾਂਜੀ, ਪਛਾਣ, ਨੇਹਾ ਜੀ ਦਾ ਆਂਸਰ ਆ ਰਿਹਾ, 14 ਦਾ ਬੀ ਆਂਸਰ, ਸ਼ੈਲੀ ਜੀ, ਜੱਸੀ ਜੀ ਦਾ ਏ, 15 ਦਾ ਆਂਸਰ ਕਰੋ ਜੀ, 15 ਦਾ ਸੀ, ਮੋਹਿਤ ਜੀ, ਗਗਨ ਜੀ ਬੀ, ਕਲੇਸ਼ ਜੀ ਬੀ ਆਪਸ਼ਨ, ਗੁਰਨੂਰ ਜੀ, ਅੰਮ੍ਰਿਤ ਜੀ, ਅਮਰੀਕ ਜੀ, ਕੁਲਵਿੰਦਰ ਜੀ, ਅਮਿਤ ਜੀ, ਸਭ ਦਾ ਬੀ। ਸਾਡੇ ਤੋਂ ਇਹ ਨਿਕਲ ਜਾਣੀ ਪੇਪਰ ਡੇਟ ਵੇਖ ਕੇ। ਦੇਖੋ ਜੀ, ਬਸ ਤਿਆਰੀਆਂ ਰੱਖੋ, ਕੋਈ ਪਤਾ ਨਹੀਂ ਜੀ, ਪੇਪਰ ਨੀਅਰ ਅਬਾਊਟ 40-45 ਡੇਜ਼ 'ਚ ਹੋਣ ਦੇ ਚਾਂਸਸ ਬਣ ਰਹੇ ਆ। ਸੋ ਆਪਦੀ ਤਿਆਰੀ ਰੱਖੋ ਜੀ। ਹਾਂਜੀ, 40-45 ਡੇਜ਼, 50 ਇੱਥੇ ਹੀ ਹੋ ਜਾਣਾ ਪੇਪਰ, 45 ਨੀਅਰ ਅਬਾਊਟ ਮੇਰਾ ਮੰਨਣਾ ਹੈ ਜੀ। ਸੋ ਇਹੀ 45-40-45 ਦਿਨ ਹੈ ਜੀ, ਕਰ ਲਓ ਤਿਆਰੀ ਜਿੰਨੀ ਵੀ ਹੁੰਦੀ ਹੈ। ਬੀ ਆਪਸ਼ਨ ਜਿਨ੍ਹਾਂ ਨੇ ਵੀ ਆਂਸਰ ਕਰਿਆ ਜੀ ਕੁਸ਼ਚਨ ਨੰਬਰ 15 ਦੇ ਲਈ, ਬਿਲਕੁਲ ਕਰੈਕਟ ਹੈ ਜੀ। ਪਛਾਣ, ਮੋਹਿਤ ਜੀ ਦੱਸ ਚੁੱਕੇ ਹਾਂ ਜੀ, ਮੈਨੂੰ ਪੂਰਾ ਅੰਦਾਜ਼ਾ ਹੈ ਵੀ ਜਿੱਦਾਂ ਆਪਾਂ ETT ਦੀ ਡੇਟ ਦੇਖ ਸਕਦੇ ਹਾਂ ਉਹਦੇ ਅਕੋਰਡਿੰਗ ਕਿ 45 ਦਿਨ ਦੇ ਵਿੱਚ ਹੋ ਸਕਦਾ ਪੇਪਰ, ਬਾਕੀ ਦੇਖੋ ਟਾਈਮ ਦੱਸੇਗਾ। ਮੈਂ ਸ਼ੁਰੂ ਤੋਂ ਹੀ ਦਸੰਬਰ ਦਾ ਅੰਦਾਜ਼ਾ ਲਗਾ ਰਿਹਾ ਸੀ, ਦਸੰਬਰ 'ਚ ਪੇਪਰ ਹੋ ਸਕਦਾ, ਉਹੀ ਗੱਲ ਹੈ, ਹੁਣ ਦਸੰਬਰ ਆ ਗਿਆ ਆਪਣਾ ਨੇੜੇ ਆ, ਆਪਦੀ ਤਿਆਰੀ ਰੱਖੋ। ਕੁਸ਼ਚਨ ਨੰਬਰ 16, ਮੂਣ ਦੀ ਅੱਖ ਕਿਸ, ਮੂਣ ਦੀ ਅੱਖ ਵਿੱਚ ਮੂਣ ਸ਼ਬਦ ਤੋਂ ਕੀ ਭਾਵ ਹੈ? ਚੰਨ, ਬਿੱਲੀ, ਬਾਜ, ਹਿਰਨ। ਹਾਂਜੀ, ਮਾਸਟਰ ਕੈਡਰ ਵੀ ਇਕੱਠੇ ਹੀ ਹੋਣਗੇ ਜੀ, ਡਿਸਟ੍ਰਿਕਟ ਪੋਸਟ ਆਉਣ ਦੇ ਚਾਂਸਸ ਹੈ ਕਿ ਨਹੀਂ? ਬਿਲਕੁਲ ਜੀ, ਪੇਪਰ ਲੈਣ ਦਾ ਰੀਜ਼ਨ ਹੀ ਹੈ ਦੁਬਾਰਾ ਪੋਸਟਾਂ ਕੱਢੀਆਂ ਜਾਣਗੀਆਂ ਜੀ, ਪੇਪਰ ਲੈਣ ਦਾ ਰੀਜ਼ਨ ਹੀ ਇਹ ਹੈ, ਦੁਬਾਰਾ ਪੋਸਟਾਂ ਕੱਢੀਆਂ ਜਾਣਗੀਆਂ। ਇਸ ਤੋਂ ਇਲਾਵਾ ਟੈਟ ਵੀ ਕੱਢਿਆ ਜਾ ਸਕਦਾ ਉਸ ਤੋਂ ਪਹਿਲਾਂ, ਹੁਣ ਪੈਸੇ ਇਕੱਠੇ ਕਰਨ ਦਾ ਟਾਈਮ ਆ ਗਿਆ ਜੀ ਇਹਨਾਂ ਦਾ, ਠੀਕ ਹੈ ਜੀ, ਫਿਰ ਕੁਛ ਤਾਂ ਕਰਨਾ ਹੀ ਆ। ਕਿਵੇਂ ਹੋ? ਸਿਲੇਬਸ ਜੀ ਹੋਣਾ ਚਾਹੀਦਾ ਜੀ 45 ਦਿਨਾਂ 'ਚ, ਕੋਈ ਐਡੀ ਗੱਲ ਨਹੀਂ ਹੈ, ਮਤਲਬ ਮੇਨ ਮੇਨ ਕੁਐਸਚਨ ਜਿਹੜੇ ਆਪਾਂ ਕਰ ਰਹੇ ਹਾਂ ਹੋਣਾ ਚਾਹੀਦਾ ਜੀ, ਬਾਕੀ ਬਹੁਤ ਜ਼ਿਆਦਾ ਡੀਪਲੀ ਤਾਂ ਥੋੜ੍ਹਾ ਟਾਈਮ ਚਾਹੀਦਾ ਆਪਾਂ ਨੂੰ, ਠੀਕ ਹੈ। ਹਿਰਨ, ਗੁਰਨੂਰ ਜੀ, ਪ੍ਰਭ ਜੀ, ਨੇਹਾ ਜੀ ਡੀ ਆਪਸ਼ਨ, ਮੋਹਿਤ ਜੀ ਸੀ ਆਪਸ਼ਨ, ਰਾਜਪਾਲ ਜੀ ਡੀ ਆਪਸ਼ਨ ਜੀ। ਬਿਲਕੁਲ, ਹਿਰਨ ਵਰਗੀ ਅੱਖ ਕਹਿ ਸਕਦੇ ਹੋ ਮੂਣ ਦੀ ਅੱਖ ਨੂੰ, ਠੀਕ ਹੈ ਜੀ, ਸੋ ਡੀ ਆਪਸ਼ਨ ਕਰੈਕਟ ਹੈ ਜੀ। ਕੁਸ਼ਚਨ ਨੰਬਰ 17 ਜੀ, ਮੋਹਨ ਭੰਡਾਰੀਜ਼ ਸਿਲੈਕਟਡ ਸਟੋਰੀਜ਼, ਇੰਗਲਿਸ਼ 'ਚ ਨੇਮ ਹੈ ਜੀ, ਠੀਕ ਹੈ ਜੀ, ਦਾ ਅਨੁਵਾਦ ਕਿਸ ਨੇ ਕੀਤਾ? ਪਰਮਜੀਤ ਸਿੰਘ ਰੋਮਾਣਾ, ਮੁਖਤਿਆਰ ਸਿੰਘ, ਸੰਤੋਖ ਸਿੰਘ ਧੀਰ, ਕੁਲਵੰਤ ਸਿੰਘ ਵਿਰਕ।
ਸੁਖਬੀਰ ਜੀ 45 ਡੇਜ਼ ਗੈਸ ਹੈ ਜੀ, ਕਿਉਂਕਿ ਜਾਣਦੇ ਤਾਂ ਸਿਰਫ ਲੈਣ ਵਾਲੇ ਹੀ ਆ ਜਾਂ ਰੱਬ ਜਾਣਦਾ, ਠੀਕ ਹੈ ਜੀ। ਬਾਕੀ ਆਪਾਂ ਗੈਸ ਲਾਉਣ ਵਾਲੇ ਹਾਂ, ਸੋ ਗੈਸ ਹੈਗਾ ਜੀ ਆਪਣਾ 45, ਲਗਭਗ 45 ਡੇਜ਼ ਦਾ। ਪਰਮਜੀਤ ਸਿੰਘ, ਨੇਹਾ ਜੀ ਆਂਸਰ ਕਰ ਰਹੇ ਜੀ, ਮੋਹਿਤ ਜੀ ਦਾ ਸੀ ਆ ਰਿਹਾ, ਹਰਪ੍ਰੀਤ ਜੀ, ਨਰਿੰਦਰ ਜੀ ਏ ਆਪਸ਼ਨ, ਵਿੱਕੀ ਜੀ ਦਾ ਏ, ਸਤਵਿੰਦਰ ਜੀ, ਸ਼ੈਲੀ ਜੀ, ਮਨਪ੍ਰੀਤ ਜੀ, ਅੰਮ੍ਰਿਤ ਜੀ, ਸਭ ਦਾ ਏ ਆਪਸ਼ਨ। ਪਰਮਜੀਤ ਸਿੰਘ ਰੋਮਾਣਾ, ਬਿਲਕੁਲ ਕਰੈਕਟ ਆਪਸ਼ਨ ਹੈ ਜੀ, ਪ੍ਰਭ ਜੀ, ਅੰਮ੍ਰਿਤ ਜੀ। ਕੁਸ਼ਚਨ ਨੰਬਰ 18 ਜੀ, ਹਾਂਜੀ ਦੇਖੋ ਪ੍ਰਕਾਸ਼ਿਤ ਕੀਤਾ ਗਿਆ ਇਸ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ, ਠੀਕ ਹੈ ਜੀ। ਕੁਸ਼ਚਨ ਨੰਬਰ 18 ਜੀ, ਮੂਣ ਦੀ ਅੱਖ ਦਾ ਵਿਸ਼ਾ ਕੀ ਹੈ? ਪੰਛੀਆਂ ਦੀ ਉਡਾਰੀ, ਜਾਨਵਰਾਂ ਦਾ ਜੀਵਨ, 84 ਦਾ ਦੁਖਾਂਤ, ਜਾਂ ਫਿਰ ਸਮੱਸਿਆਵਾਂ, ਸਮਾਜਿਕ ਸਮੱਸਿਆਵਾਂ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਹਾਂਜੀ 34 ਲਾਈਵ ਨੇ, ਕੋਈ ਨਹੀਂ ਜੀ। ਵੈਸੇ ਕੱਲ੍ਹ ਦੇ ਵਿੱਚ 25 ਨਵੇਂ ਸਬਸਕ੍ਰਾਈਬਰ ਹੋਏ ਨੇ ਆਪਣੇ ਚੈਨਲ 'ਤੇ, ਸੋ ਮੈਨੂੰ ਇਹੀ ਸੀ ਵੀ ਕਾਫੀ ਜ਼ਿਆਦਾ ਜਾਗ ਗਏ ਇੱਕਦਮ, ਠੀਕ ਹੈ ਜੀ। ਬਿਲਕੁਲ ਜੀ, ਸੀ ਆਪਸ਼ਨ ਲਗਭਗ ਸਭ ਦਾ ਹੀ ਆ ਰਿਹਾ, ਗਗਨ ਜੀ ਦਾ ਬੀ ਆ ਰਿਹਾ, ਬਾਕੀ ਲਗਭਗ ਸੀ ਆਪਸ਼ਨ। 84 ਦਾ ਦੁਖਾਂਤ, ਬਿਲਕੁਲ ਕਰੈਕਟ ਹੈ ਜੀ, 84 ਦਾ ਦੁਖਾਂਤ। ਕੁਸ਼ਚਨ ਨੰਬਰ 19 ਦੇ ਵੱਲ ਵੱਧਦੇ ਹਾਂ ਜੀ, 18 ਨੰਬਰ ਦੇ ਲਈ 84 ਦਾ ਦੁਖਾਂਤ, ਸੀ ਆਪਸ਼ਨ ਬਿਲਕੁਲ ਕਰੈਕਟ ਹੈ ਜੀ। ਕੁਸ਼ਚਨ ਨੰਬਰ 19, ਦੇਖੋ ਵੈਸੇ 47 ਦੇ ਦੰਗਿਆਂ ਨਾਲ ਵੀ ਇਹ ਸੰਬੰਧ, 47 ਦੇ ਅਤੇ 84 ਦੇ ਦੋਹਾਂ ਦੇ ਦੁਖਾਂਤ ਨਾਲ ਜੀ, ਬਟ 84 ਦੇ ਮੁੱਖ ਤੌਰ 'ਤੇ। ਕੁਸ਼ਚਨ ਨੰਬਰ 19, ਅੱਧਵਾਟੇ ਕਹਾਣੀ ਕਿਸ ਵਿੱਚ ਛਪੀ ਸੀ? ਆਲਰੇਡੀ ਆਂਸਰ ਆ ਚੁੱਕਿਆ ਇਸ ਕੁਸ਼ਚਨ ਦਾ, ਗਲਤ ਨਹੀਂ ਹੋਵੇਗਾ ਕਿਸੇ ਦਾ, ਠੀਕ ਹੈ ਜੀ। ਕੁਸ਼ਚਨ ਨੰਬਰ 19 ਦਾ ਆਂਸਰ ਪਿੱਛੇ ਜੇ ਕਰ ਦਿੱਤਾ ਹੈ ਕਿਸੇ ਨੇ, ਸੋ ਵਿੱਕੀ ਜੀ ਦਾ ਇਹ ਆਂਸਰ ਆ ਰਿਹਾ ਜੀ, ਸ਼ੈਲੀ ਜੀ ਸੀ ਆਪਸ਼ਨ। 18 ਦਾ ਜੱਸੀ ਜੀ ਸੀ, 18 ਦੇ ਲਈ ਸੀ, ਠੀਕ ਹੈ ਜੀ। 19 ਦੇ ਲਈ ਚੂਜ਼ ਕਰੋ ਜੀ, ਗਗਨ ਜੀ ਇਹ ਆਪਸ਼ਨ। ਪਿੱਛੇ ਆਂਸਰ ਆ ਚੁੱਕਿਆ ਜੀ ਇਸ ਕੁਸ਼ਚਨ ਦਾ, ਅੱਧਵਾਟੇ। ਹੁਣ ਜਿਹਨੇ ਕਰਿਆ ਸੀ ਮੈਨੂੰ ਨਾਮ ਯਾਦ ਨਹੀਂ ਰਿਹਾ, ਨੀਤੂ ਜੀ ਦਾ ਬੀ ਆਪਸ਼ਨ, ਨਰਿੰਦਰ ਜੀ ਇਹ, ਅੰਮ੍ਰਿਤ ਜੀ ਇਹ ਆਪਸ਼ਨ, ਨੇਹਾ ਜੀ ਦਾ ਇਹ ਫਸਟ ਹੀ ਕਿਉਂ ਕਰ ਰਿਹਾ ਜੀ ਸਾਰੇ ਆਂਸਰ? ਪਿੱਛੇ ਕਿਸੇ ਨੇ ਖੁਦ ਲਿਖਿਆ ਸੀ ਜੀ ਅੱਧਵਾਟੇ ਕਹਾਣੀ, 9ਵੀਂ ਜਮਾਤ ਵਾਲਾ ਜਦੋਂ ਕੁਸ਼ਚਨ ਆਇਆ ਸੀ ਉਦੋਂ ਕਿਸੇ ਨੇ ਲਿਖਿਆ ਸੀ ਕਿ ਕਾਲਜ ਦੀ ਮੈਗਜ਼ੀਨ ਦੇ ਵਿੱਚ ਛਪੀ ਸੀ, ਕਾਲਜ ਦੀ ਮੈਗਜ਼ੀਨ ਦੇ ਵਿੱਚ ਛਪੀ ਸੀ, ਉਦੋਂ ਕਿਸੇ ਨੇ ਆਂਸਰ ਕਰਿਆ ਸੀ। ਹੁਣ ਉਹ ਪਰਸਨ ਸ਼ਾਇਦ ਔਨਲਾਈਨ ਨਹੀਂ ਹੈ ਜਾਂ ਤਾਂ, ਅਤੇ ਜਾਂ ਫਿਰ, ਹਾਂਜੀ ਸੀ ਆਪਸ਼ਨ ਆਵੇਗਾ ਜੀ, ਯਾਦ ਨਹੀਂ ਮੈਨੂੰ ਕਿਸੇ ਨੇ ਲਿਖਿਆ ਸੀ, ਬਟ ਹੋ ਸਕਦਾ ਸ਼ਾਇਦ ਉਹ ਹੁਣ ਔਨਲਾਈਨ ਨਹੀਂ ਹੈ, ਇਸ ਕਰਕੇ ਜਾਂ ਨੈਟਵਰਕ ਪ੍ਰੋਬਲਮ ਹੋਣੀ। ਹਾਂਜੀ ਅੰਕੁਸ਼ ਜੀ, ਠੀਕ ਹੈ ਜੀ, ਫਿਰ ਸੀ ਆਂਸਰ ਤੁਹਾਡਾ ਠੀਕ ਹੈ ਜੀ। ਕੁਸ਼ਚਨ ਨੰਬਰ 20 ਜੀ, ਕੋਟਨਾ ਕਹਾਣੀ ਦਾ ਮੁੱਖ ਪਾਤਰ ਕੌਣ ਹੈ ਜੀ? ਕ੍ਰਿਸ਼ਨਾ, ਕਵੇਰੀ, ਬਦਰੂ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੋਟਨਾ ਕਹਾਣੀ ਦਾ ਮੁੱਖ ਪਾਤਰ ਦਾ ਨਾਂ ਦੱਸੋ ਜੀ। ਸੀ ਆਣਾ ਸਰ, ਮੇਰੇ ਤਾਂ ਬਫਰਿੰਗ ਹੋਈ ਜਾ ਰਹੀ ਹੈ, ਵੀਡੀਓ ਪੌਜ਼ ਹੋਣ ਕਰਕੇ ਵੀਡੀਓ ਪਿੱਛੇ ਚਲ ਜਾਂਦੀ ਹੈ, ਪਰੇਸ਼ਾਨ ਹੋ ਗਈ ਹਾਂ ਮੈਂ ਤੇ। ਸ਼ੈਲੀ ਜੀ ਕੱਟ ਕੇ ਵੀਡੀਓ ਦੁਬਾਰਾ ਚਲਾ ਲਓ, ਡਾਟਾ ਔਫ ਕਰਕੇ ਫਲਾਈਟ ਮੋਡ 'ਤੇ ਲਾ ਕੇ ਦੁਬਾਰਾ ਚਲਾ ਲਓ, ਸਹੀ ਚੱਲ ਜਾਏਗਾ। ਵਿੱਕੀ ਜੀ ਏ ਆਪਸ਼ਨ, ਨੇਹਾ ਜੀ ਕ੍ਰਿਸ਼ਨਾ ਏ ਆਪਸ਼ਨ, ਅੰਕੁਸ਼ ਜੀ, ਨੀਤੂ ਜੀ, ਨਰਿੰਦਰ ਜੀ, ਪ੍ਰਿਯੰਕਾ ਜੀ, ਸਤਵਿੰਦਰ ਜੀ, ਹਾਂਜੀ ਗੁਰਨੂਰ ਜੀ, ਸ਼ਾਇਦ ਤੁਸੀਂ ਵੀ ਦੱਸਿਆ ਸੀ। ਚਲੋ ਦੇਖੋ ਜੀ, ਡਾਟਾ ਔਫ ਕਰਕੇ ਦੁਬਾਰਾ ਚਲਾ ਲਓ, ਡਾਟਾ ਔਫ ਕਰਕੇ ਦੁਬਾਰਾ ਚਲਾ ਲਓ, ਕਿਉਂਕਿ ਮੇਰੇ ਕੋਲ ਵੀ ਨੈਟਵਰਕ ਨਹੀਂ ਸੀ, ਮੈਂ ਡਾਟਾ ਔਫ ਕਰਕੇ ਦੁਬਾਰਾ ਚਲਾਇਆ, ਫਿਰ ਜਾ ਕੇ ਵੀਡੀਓ ਹੁਣ ਸਹੀ ਚੱਲੀ ਹੈ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਆਂਸਰ, ਕ੍ਰਿਸ਼ਨਾ ਹੀ ਸਭ ਤੋਂ ਜ਼ਿਆਦਾ ਆਂਸਰ ਆ ਰਿਹਾ ਜੀ ਕੁਸ਼ਚਨ ਨੰਬਰ 20 ਦੇ ਲਈ, ਸੋ ਜਿਨ੍ਹਾਂ ਨੇ ਵੀ ਆਂਸਰ ਕੀਤਾ ਜੀ ਕ੍ਰਿਸ਼ਨਾ, ਠੀਕ ਹੈ ਜੀ ਬਿਲਕੁਲ। ਕੁਸ਼ਚਨ ਨੰਬਰ 22 ਜੀ, ਸੋਰੀ 21 ਜੀ, ਮੈਨੂੰ ਟੈਗੋਰ ਬਣਾ ਦੇ ਮਾਂ, ਕਹਾਣੀ 'ਚ ਪਾਤਰ ਦਾ ਕਿਹੜਾ ਸ਼ੌਂਕ ਮਰ ਜਾਂਦਾ ਜੀ? ਗੀਤ ਗਾਉਣ ਦਾ, ਕਹਾਣੀ ਲਿਖਣ ਦਾ, ਕਵਿਤਾਵਾਂ ਲਿਖਣ ਦਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਹਾਂਜੀ ਤਾਂ ਮੁੱਖ ਪਾਤਰ ਜੋ ਹੈ ਉਹਦਾ ਕਿਹੜਾ ਸ਼ੌਂਕ ਮਰ ਜਾਂਦਾ? ਮਨਪ੍ਰੀਤ ਜੀ ਸੀ ਆਪਸ਼ਨ, ਮੋਹਿਤ ਜੀ ਬੀ, ਨੇਹਾ ਜੀ ਸੀ ਆਪਸ਼ਨ, ਨੀਤੂ ਜੀ ਸੀ, ਵਿੱਕੀ ਜੀ ਏ ਆਪਸ਼ਨ, ਬਾਕੀ ਵੀ ਆਉਣ ਦੋ ਜੀ ਆਂਸਰ, ਜਸਵੀਰ ਜੀ, ਨਰਿੰਦਰ ਜੀ, ਅੰਮ੍ਰਿਤ ਜੀ ਸੀ ਆਪਸ਼ਨ, ਸਰਗੁਣ ਜੀ ਸੀ ਆਪਸ਼ਨ, ਪ੍ਰਿਯੰਕਾ ਜੀ ਦਾ ਏ।
ਅਮਰੀਕਜੀਤ ਸੀ, ਠੀਕ ਹੈ ਜੀ, ਸੀ ਆਪਸ਼ਨ ਜਿਨ੍ਹਾਂ ਨੇ ਵੀ ਆਨਸਰ ਕੀਤਾ ਕਵਿਤਾਵਾਂ ਲਿਖਣ ਦਾ। ਰਾਜਪਾਲ ਜੀ, ਪ੍ਰਭ ਜੀ, ਗੁਰਨੂਰ ਜੀ, ਅਮਰੀਤ ਜੀ, ਅਮਰੀਕ ਜੀ, ਪ੍ਰਿਅੰਕਾ ਜੀ, ਪ੍ਰਿਅੰਕਾ ਜੀ ਗਲਤ ਹੋ ਗਿਆ, ਬਾਕੀ ਸਭ ਦਾ ਠੀਕ ਹੈ ਜੀ। ਸੁਖਬੀਰ ਜੀ ਠੀਕ ਹੈ ਜੀ। ਕੁਸ਼ਚਨ ਨੰਬਰ 22 ਜੀ, ਮੈਨੂੰ ਟੈਗੋਰ ਬਣਾ ਦੇ ਮਾਂ ਦਾ ਵਿਸ਼ਾ ਕੀ ਹੈ ਜੀ? ਔਰਤ ਦੀਆਂ ਸਮੱਸਿਆਵਾਂ, ਬੱਚਿਆਂ ਦਾ ਜੀਵਨ, ਸਮਾਜੀ ਸਿਸਟਮ ਦੀ ਕਰਤੂਤਾਂ ਦਾ ਦੁਖਾਂਤ, ਉਪਰੋਕਤ ਸਾਰੇ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਹਾਂਜੀ, ਮੈਨੂੰ ਟੈਗੋਰ ਬਣਾ ਦੇ ਮਾਂ ਦਾ ਵਿਸ਼ਾ ਕੀ ਹੈ ਜੀ? ਨਰਿੰਦਰ ਜੀ ਦਾ ਡੀ ਆ ਰਿਹਾ, ਬਾਕੀ ਸਾਰੇ ਹੀ ਡੀ ਵੱਲ ਲੱਗ ਗਏ ਆ। ਦੇਖੋ ਜੀ, ਇੱਕ ਦੂਜੇ ਮਗਰ ਨਾ ਲੱਗਿਆ ਕਰੋ, ਠੀਕ ਹੈ ਜੀ। ਸੋ ਸਹੀ ਆਂਸਰ ਚੂਜ਼ ਕਰੋ ਆਪਦੇ ਵੱਲੋਂ, ਜੋ ਵੀ ਤੁਹਾਨੂੰ ਠੀਕ ਲੱਗਦਾ, ਕਿਉਂਕਿ ਜ਼ਰੂਰੀ ਨਹੀਂ ਅਗਲਾ ਜਿਹੜਾ ਆਂਸਰ ਕਰ ਰਿਹਾ ਉਹ ਸਹੀ ਹੀ ਹੋਵੇ। ਸੋ ਆਪਦੇ ਵੱਲੋਂ ਜੋ ਵੀ ਤੁਸੀਂ ਕਰ ਰਹੇ ਹੋ ਕਰ ਦਿਓ ਆਂਸਰ। ਸੀ ਆਪਸ਼ਨ ਵੀ ਕਾਫੀ ਆ ਰਿਹਾ, ਡੀ ਵੀ ਆ ਰਿਹਾ। ਸੋ 22 ਨੰਬਰ ਦੇ ਲਈ ਜਿਨ੍ਹਾਂ ਨੇ ਵੀ ਸੀ ਆਂਸਰ ਕੀਤਾ ਜੀ, ਬਿਲਕੁਲ ਕਰੈਕਟ ਹੈ ਜੀ। ਗਗਨ ਜੀ ਸੀ ਠੀਕ ਹੈ ਜੀ। ਸਮਾਜੀ ਸਿਸਟਮ ਦੀਆਂ ਕਰਤੂਤਾਂ ਦਾ ਦਿਖਾਉਣ, ਜਾਂ ਸਮਾਜੀ ਸਿਸਟਮ ਜੋ ਵੀ ਹੈ ਵਿਗੜਿਆ ਹੋਇਆ ਉਹਦਾ। ਕੁਸ਼ਚਨ ਨੰਬਰ 23 ਵੱਲ ਵੱਧਦੇ ਹਾਂ ਜੀ। ਨਿੱਕੀ ਕਹਾਣੀ ਨੂੰ ਸਿਖਰ 'ਤੇ ਪਹੁੰਚਾਉਣ ਵਾਲੇ ਸਮਝੇ ਜਾਂਦੇ ਆ ਜੀ ਭੰਡਾਰੀ ਨੇਹਾ ਜੀ ਵੱਲੋਂ। ਕੁਸ਼ਚਨ ਨੰਬਰ 23 ਜੀ, ਕੋਟਾਂ ਕਹਾਣੀ ਵਿੱਚ ਮੁੱਖ ਪਾਤਰ ਕ੍ਰਿਸ਼ਨਾ ਕੀ ਬਣਾਉਂਦਾ? ਟਾਂਗੇ ਦੇ ਬੰਬ, ਕੁਹਾੜੀਆਂ, ਦਾਤਰੀਆਂ, ਲੱਕੜ ਦੇ ਕੋਟ ਨੇ? ਕਰੈਕਟ ਆਪਸ਼ਨ ਚੂਜ਼ ਕਰੋ ਜੀ। ਵੈਸੇ ਈਜ਼ੀ ਹੋ ਗਿਆ ਬਹੁਤ ਜ਼ਿਆਦਾ, ਇਹ ਗਲਤ ਨਹੀਂ ਹੋਵੇਗਾ ਕਿਸੇ ਦਾ। ਕੁਸ਼ਚਨ ਦੇ ਵਿੱਚ ਆਂਸਰ ਅਤੇ ਆਂਸਰ ਦੇ ਵਿੱਚ ਕੁਸ਼ਚਨ ਹੋਣ ਕਰਕੇ ਬਹੁਤ ਜ਼ਿਆਦਾ ਈਜ਼ੀ ਹੋ ਗਿਆ। ਗੁਰਨੂਰ ਜੀ ਦਾ ਫਿਰ ਵੀ ਗਲਤ ਹੋ ਗਿਆ ਆਂਸਰ, ਗਲਤ ਗੱਲ ਹੈ ਜੀ। ਹਾਂਜੀ, ਗੁਰਨੂਰ ਜੀ ਡੀ ਤੁਹਾਡਾ ਠੀਕ ਹੈ, ਇੱਕ ਹੋਰ ਗੁਰਨੂਰ ਜੀ ਨੇ, ਉਹਨਾਂ ਦਾ ਗਲਤ ਹੋ ਗਿਆ ਜੀ। ਹਾਂਜੀ, ਸਹੀ ਆਪੇ ਹੋਣਾ ਜੀ, ਦੇਖੋ ਜੀ ਇੱਥੇ ਵੀ ਹੈ ਜੀ ਅਤੇ ਇੱਥੇ ਵੀ ਆ। ਸੋ ਸਹੀ ਆਪੇ ਹੋਣਾ ਜੀ। ਕੁਸ਼ਚਨ ਨੰਬਰ 24 ਜੀ, ਪਾੜ ਕਹਾਣੀ ਦਾ ਵਿਸ਼ਾ ਕੀ ਹੈ ਜੀ? ਟੁੱਟਦੇ ਰਿਸ਼ਤਿਆਂ ਬਾਰੇ, ਕੁਦਰਤੀ ਆਫਤਾਂ ਬਾਰੇ, ਪੰਜਾਬ ਸੰਕਟ ਬਾਰੇ, ਖੇਤੀ ਸਮੱਸਿਆਵਾਂ ਬਾਰੇ? ਦੱਸੋ ਜੀ ਕਿਸ ਬਾਰੇ ਹੈ ਜੀ ਪਾੜ ਕਹਾਣੀ? ਆਪਸ਼ਨਾਂ 'ਤੇ ਨਾ ਜਾਇਆ ਕਰੋ, ਸਹੀ ਆਂਸਰ 'ਤੇ ਜਾਇਆ ਕਰੋ ਜੀ। ਚਲੋ ਬਾਕੀ ਕਰ ਦਿਓ ਆਂਸਰ ਜੋ ਵੀ ਆ, ਫਿਰ ਮੈਂ ਦੱਸਦਾ ਜੀ ਆਪਦੇ ਵੱਲੋਂ। ਸੀ ਏ ਮਿਕਸ ਆਂਸਰ ਆ ਰਿਹਾ ਕਲੇਸ਼ ਜੀ, ਏ ਆਪਸ਼ਨ। ਅੰਮ੍ਰਿਤ ਜੀ, ਪ੍ਰਭ ਜੀ, ਪਲਵਿੰਦਰ ਜੀ, ਇੰਦਰ ਜੀ ਦਾ ਸੀ ਆ ਰਿਹਾ, ਬਾਕੀ ਸਭ ਦਾ ਏ। ਸਰਗੁਣ ਜੀ ਦਾ ਡੀ ਆਪਸ਼ਨ, ਅੰਕੁਸ਼ ਜੀ ਸੀ ਆਪਸ਼ਨ, ਰਾਜਪਾਲ ਜੀ ਫਸਟ, ਸੁੱਖ ਜੀ ਏ ਆਪਸ਼ਨ। ਇਹ ਕਾਫੀ ਜ਼ਿਆਦਾ ਆਂਸਰ ਆ ਰਿਹਾ ਜੀ, ਕਿਉਂਕਿ ਜਿਹੜਾ ਵਰਡ ਹੈ ਨਾ ਜੀ ਉਹ ਜ਼ਿਆਦਾ ਅਟਰੈਕਟ ਏ ਆਪਸ਼ਨ ਨੂੰ ਕਰ ਰਿਹਾ, ਇਸ ਕਰਕੇ। ਵੈਸੇ ਏ ਆਪਸ਼ਨ ਸਹੀ ਨਹੀਂ ਹੈ ਜੀ। ਮਨਪ੍ਰੀਤ ਜੀ ਸੀ ਆਪਸ਼ਨ, ਅਤੇ ਅੰਕੁਸ਼ ਜੀ ਦਾ ਆਇਆ ਸੀ ਸੀ ਆਪਸ਼ਨ, ਬਾਕੀ ਲਗਭਗ ਸਭ ਦਾ ਹੀ ਏ ਆਪਸ਼ਨ ਆਇਆ ਹੈ। ਸੋ ਜਿਨ੍ਹਾਂ ਨੇ ਵੀ ਆਂਸਰ ਸੀ ਕੀਤਾ ਬਿਲਕੁਲ ਕਰੈਕਟ ਹੈ ਜੀ, ਪੰਜਾਬ ਸੰਕਟ ਬਾਰੇ। ਸੁੰਦਰਾਂ ਜੀ ਠੀਕ ਹੈ ਜੀ। ਕੁਸ਼ਚਨ ਨੰਬਰ 25 ਜੀ, ਕੋਟਨਾ ਕਹਾਣੀ ਵਿੱਚ ਕੀ ਦੁਖਾਂਤ ਪੇਸ਼ ਕੀਤਾ ਗਿਆ ਹੈ? ਵਿਗੜਦੇ ਰਿਸ਼ਤੇ, ਜ਼ਮੀਨਾਂ ਖੁੱਸਣਾ, ਖੇਤੀ ਸਮੱਸਿਆਵਾਂ, ਜੱਦੀ ਕਿਰਤ ਤੋਂ ਵੱਖ ਹੋਣਾ ਜਾਂ ਟੁੱਟਣਾ? ਨਿੱਕੇ ਨਿੱਕੇ ਫਿਰਕਿਆਂ ਵਿੱਚ ਵੱਡੇ ਫਿਕਰਾਂ ਨੂੰ, ਫਿਕਰਿਆਂ ਵਿੱਚ ਵੱਡੇ ਫਿਕਰਾਂ ਵਿੱਚ ਕਰਨ ਵਾਲਾ ਭੰਡਾਰੀ ਮੰਨਿਆ ਜਾਂਦਾ ਹੈ, ਦਰਜ ਕਰਨ ਵਾਲਾ। ਹਰਪ੍ਰੀਤ ਜੀ ਡੀ ਆਪਸ਼ਨ, ਸਰਗੁਣ ਜੀ, ਮੋਹਿਤ ਜੀ, ਨੇਹਾ ਜੀ, ਇੰਦਰ ਜੀ ਡੀ ਆਪਸ਼ਨ। ਐਤਕੀ ਲੱਗਦਾ ਸਭ ਨੇ ਪੜ੍ਹਿਆ ਹੋਇਆ ਇਹ ਕੁਸ਼ਚਨ, ਇਸ ਕਰਕੇ ਸਭ ਦਾ ਹੀ ਬਿਲਕੁਲ ਕਰੈਕਟ ਹੈ ਜੀ। ਕੁਸ਼ਚਨ ਨੰਬਰ 26 ਜੀ, ਬਚਨਾ ਫੌਜੀ ਕਿਹੜੀ ਕਹਾਣੀ ਦਾ ਪਾਤਰ ਹੈ ਜੀ? ਮੂਣ ਦੀ ਅੱਖ, ਕਾਠ ਦੀ ਲੱਤ, ਤਿਲ ਚੋਲੀ, ਗੋਰਾ ਬਾਦਸ਼ਾਹ? ਕਰੈਕਟ ਆਪਸ਼ਨ ਚੂਜ਼ ਕਰੋ ਜੀ ਕੁਸ਼ਚਨ ਨੰਬਰ 26 ਦੇ ਲਈ। ਹਾਂਜੀ, 26 ਨੰਬਰ ਦੇ ਲਈ ਸਹੀ ਆਪਸ਼ਨ। ਟਾਈਮ ਵੱਲ ਵੀ ਆਪਾਂ ਥੋੜ੍ਹੀ ਨਿਗਾਹ ਕਰ ਲਈਏ, 9:51, ਠੀਕ ਹੈ ਜੀ, ਹੋ ਜਾਣਗੇ। ਹਾਂਜੀ,
ਬਫਰਿੰਗ ਬਹੁਤ ਹੈ ਜੀ, ਹਾਂਜੀ ਹੈ ਜੀ, ਬਫਰਿੰਗ ਨੈਟਵਰਕ ਕਰਕੇ ਹੈ ਜੀ। ਅਮ੍ਰਿਤ ਜੀ, ਪ੍ਰਿਯੰਕਾ ਜੀ ਇਹ, ਸ਼ੈਲੀ ਜੀ ਡੀ ਆਪਸ਼ਨ, ਅਮ੍ਰਿਤ ਜੀ ਦਾ ਇਹ, ਸੁੰਦਰਾ ਜੀ ਇਹ, ਪ੍ਰਭ ਜੀ ਡੀ ਆਪਸ਼ਨ ਕਰ ਰਿਹਾ ਜੀ, ਗਗਨ ਜੀ ਦਾ ਇਹ ਆਪਸ਼ਨ ਆ ਰਿਹਾ ਜੀ। ਸੋ ਬਚਨਾ ਫੌਜੀ ਕਿਹੜੇ ਕਿਹੜੀ ਕਹਾਣੀ ਦਾ ਪਾਤਰ ਹੈ ਜੀ? ਸੁਖਬੀਰ ਜੀ ਡੀ ਆਪਸ਼ਨ, ਗਗਨ ਜੀ, ਸ਼ੈਲੀ ਜੀ ਏ ਆਪਸ਼ਨ, ਸਤਨਾਮ ਜੀ ਹੈਲੋ ਜੀ ਬੀ ਆਪਸ਼ਨ, ਕਾਠ ਦੀ ਲੱਤ ਕਰੈਕਟ ਆਪਸ਼ਨ ਜੀ। ਬਸ ਦੋ ਤਿੰਨ ਰਹਿ ਗਏ ਜੀ ਕੁਸ਼ਚਨ ਨੰਬਰ 27 ਜੀ, ਬਾਕੀ ਸਭ ਸੁੱਖ ਸਾਂਦ ਹੈ ਕਹਾਣੀ ਵਿੱਚ। ਲੋਕ ਆਉਣਾ ਸੀ ਇੱਥੇ, ਠੀਕ ਹੈ ਜੀ। ਲੋਕ ਲੋਕ ਮੋਹਣ ਨੂੰ, ਜਿਹੜਾ ਪਾਤਰ ਹੈ ਜੀ ਮੋਹਣ ਨੂੰ ਕੀ ਕਹਿ ਕੇ ਬੁਲਾਉਂਦੇ ਸਨ? ਮੋਹਣ ਸਿੰਘ, ਪ੍ਰੋਫੈਸਰ ਸਾਹਿਬ, ਮੋਹਣਾ, ਡਾਕਟਰ ਸਾਹਿਬ। ਵੈਸੇ ਇਹ ਕੁਸ਼ਚਨ ਜ਼ਿਆਦਾ ਇੰਪੋਰਟੈਂਟ ਨਹੀਂ ਹੈ ਜੀ, ਚਲੋ ਫਿਰ ਵੀ ਕਰ ਦਿਓ ਜੀ ਆਂਸਰ। ਬਹੁਤਾ ਜ਼ਿਆਦਾ ਆਂਸਰ, ਮਤਲਬ ਕੁਸ਼ਚਨ ਇੰਪੋਰਟੈਂਟ ਤਾਂ ਨਹੀਂ ਆ, ਬਟ ਪੈ ਗਿਆ ਤਾਂ ਕਰਕੇ ਕਰ ਹੀ ਦਿਓ ਆਂਸਰ ਹੁਣ। ਠੀਕ ਹੈ ਜੀ, ਸੀ ਆਪਸ਼ਨ ਆ ਗਿਆ ਆਂਸਰ ਕਾਫੀ ਜਣਿਆਂ ਦਾ। ਮਨਪ੍ਰੀਤ ਜੀ, ਹਰਪ੍ਰੀਤ ਜੀ, ਮੋਹਿਤ ਜੀ ਅਤੇ ਗਗਨ ਜੀ, ਜਸਵੀਰ ਜੀ, ਸਭ ਦਾ ਠੀਕ ਹੈ ਜੀ। ਸਰ ਟੌਪਿਕ ਦੁਪਹਿਰ ਤੱਕ ਦੱਸ ਦਿਆ ਕਰੋ, ਪੜ੍ਹਨ ਲਈ ਟਾਈਮ ਨਹੀਂ ਲੱਗਦਾ ਜੀ। ਨੇਹਾ ਜੀ, ਅੱਜ ਤਾਂ ਮਾਇੰਡ 'ਚੋਂ ਹੀ ਨਿਕਲ ਗਿਆ ਜੀ, ਬਾਕੀ ਬਿਜ਼ੀ ਹੋਣ ਕਰਕੇ ਥੋੜ੍ਹਾ ਜਿਹਾ ਮਾਇੰਡ 'ਚੋਂ ਨਿਕਲ ਜਾਂਦਾ। ਦੁਪਹਿਰ ਤੱਕ ਕੀ ਜੀ, ਸਵੇਰੇ ਹੀ ਦੱਸਣ ਦੀ ਕੋਸ਼ਿਸ਼ ਕਰਿਆ ਕਰੂੰਗਾ, ਠੀਕ ਹੈ ਜੀ। ਪਹਿਲਾ ਕੰਮ ਇਹ ਕਰਨਾ ਹੈ ਜੀ, ਕੋਸ਼ਿਸ਼ ਇਹੀ ਹੋਵੇਗੀ ਮੇਰੀ। ਕੁਸ਼ਚਨ ਨੰਬਰ 28 ਜੀ, ਮਨੁੱਖ ਦੀ ਪੈੜ ਕਦੋਂ ਪ੍ਰਕਾਸ਼ਿਤ ਹੋਇਆ? 1957, 67, 77, 87। ਸੋ ਅਸਲ 'ਚ ਸਵੇਰੇ ਹੋਰ ਕੰਮ ਬਥੇਰੇ ਹੁੰਦੇ ਆ, ਸੋ ਮਾਇੰਡ 'ਚ ਨਿਕਲ ਜਾਂਦਾ, ਮਾਇੰਡ ਦੇ ਵਿੱਚੋਂ। ਜੋਬ ਜਾਣ ਲੱਗ ਗਏ ਹਾਂ ਉਦੋਂ ਤੋਂ, ਥੋੜ੍ਹਾ ਜਿਹਾ ਪ੍ਰੈਸ਼ਰ ਓਵਰ ਹੋ ਗਿਆ ਜੀ, ਇਸ ਕਰਕੇ ਕੀ ਕਰੀਏ ਜੀ। 67, 67 ਆਂਸਰ ਆ ਰਿਹਾ ਲਗਭਗ ਸਭ ਦਾ ਹੀ, ਬੀ ਆਪਸ਼ਨ। ਹਾਂਜੀ, ਸੋ ਜਿਨ੍ਹਾਂ ਨੇ ਵੀ 1967 ਆਂਸਰ ਕਰਿਆ, ਸਭ ਦਾ ਕੁਰੈਕਟ ਹੈ ਜੀ, ਠੀਕ ਹੈ ਜੀ। ਮਨੁੱਖ ਦੀ ਪੈੜ 67 ਦੇ ਵਿੱਚ ਪ੍ਰਕਾਸ਼ਿਤ ਹੋਇਆ। ਕੁਸ਼ਚਨ ਨੰਬਰ 28 ਤੋਂ ਬਾਅਦ 29 ਜੀ, ਮੈਨੂੰ ਟੈਗੋਰ ਬਣਾ ਦੇ ਮਾਂ ਦਾ ਮੁੱਖ ਪਾਤਰ ਕੌਣ ਹੈ ਜੀ? ਕ੍ਰਿਸ਼ਨਾ, ਕਵੇਰੀ, ਬਦਰੂ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਪਸ਼ਨ ਚੂਜ਼ ਕਰੋ ਜੀ। ਮੈਨੂੰ ਟੈਗੋਰ ਬਣਾ ਦੇ ਮਾਂ ਦਾ ਮੁੱਖ ਪਾਤਰ ਕੌਣ ਹੈ ਜੀ? ਕ੍ਰਿਸ਼ਨਾ, ਕਵੇਰੀ, ਬਦਰੂ। ਬਦਰੂ ਆਂਸਰ ਆ ਰਿਹਾ ਜੀ, ਸੀ ਆਪਸ਼ਨ। ਮਨਪ੍ਰੀਤ ਜੀ, ਨੇਹਾ ਜੀ, ਰਾਜਪਾਲ ਜੀ, ਪਰਮਜੀਤ ਜੀ, ਮੋਹਿਤ ਜੀ ਦਾ ਹੀ ਆ ਰਿਹਾ, ਬਾਕੀ ਸੀ ਆਪਸ਼ਨ। ਜਸਵੀਰ ਜੀ, ਅੰਮ੍ਰਿਤ ਜੀ, ਨੀਤੂ ਜੀ, ਸੁੰਦਰਾ ਜੀ, ਕੁਲਵਿੰਦਰ ਜੀ, ਸਰਗੁਣ ਜੀ, ਅੰਮ੍ਰਿਤ ਜੀ, ਪ੍ਰਿਯੰਕਾ ਜੀ, ਸੁੰਦਰਾ ਜੀ, ਪ੍ਰਭ ਜੀ, ਠੀਕ ਹੈ ਜੀ ਸਭ ਦਾ। ਅੰਕੁਸ਼ ਜੀ ਠੀਕ ਹੈ ਜੀ। ਬਦਰੂ, ਕੁਸ਼ਚਨ ਨੰਬਰ 30 ਜੀ, ਕੁਸ਼ਚਨ ਨੰਬਰ 30 ਤੁਹਾਡੇ ਲਈ ਹੈ ਜੀ, ਦੱਸੋ ਜੀ ਆਂਸਰ। ਇਹਦਾ ਆਂਸਰ ਤੁਸੀਂ ਦੇਣਾ ਜੀ, 30 ਨੰਬਰ ਕੁਸ਼ਚਨ ਦਾ। ਮੌਤ ਕਦੋਂ ਹੋਈ? ਮੋਹਨ ਭੰਡਾਰੀ ਦੀ ਮੌਤ ਕਦੋਂ ਹੋਈ ਦੱਸੋ ਜੀ, ਕਰੋ ਆਂਸਰ, ਕੌਣ ਕਰਦਾ ਜੀ? ਨੀਤੂ ਜੀ, 2015। ਨੇਹਾ ਜੀ ਅਜੇ ਜਿਉਂਦੇ ਆ, ਹੋਈ ਨਹੀਂ। ਪ੍ਰਿਯੰਕਾ ਜੀ, ਗਗਨ ਜੀ, 2015। ਇਹ 2015 ਵਾਲੇ ਜਿਹੜੇ ਵੀ ਕਹਿ ਰਹੇ ਆ ਜੀ, ਉਹ ਨਾ ਜੀ ਥੋੜ੍ਹਾ ਜਿਹਾ ਧਿਆਨ ਨਾਲ ਜੀ, ਨਾ ਕਿਸੇ ਨੂੰ ਮਾਰੋ। ਮੈਂ ਤਾਂ ਕੁਸ਼ਚਨ ਉੱਦਾਂ ਹੀ ਪਾਤਾ ਸੀ ਕਨਫਿਊਜ਼ ਕਰਨ ਦੇ ਲਈ, ਮੈਂ ਹੀ ਦੱਸਿਆ ਜੀ ਬਿਲਕੁਲ ਜੀ, ਪਿੱਛੇ ਜੇ ਕੁਸ਼ਚਨ ਆਇਆ ਸੀ ਉਹਦੇ 'ਚ, ਹਾਂਜੀ ਜਿਉਂਦੇ ਆ ਜੀ, ਠੀਕ ਹੈ ਜੀ ਇਹਦਾ, ਹਾਂਜੀ ਜਿਉਂਦੇ ਆ ਜੀ। ਜੀ, ਚਲੋ ਜੀ ਠੀਕ ਹੈ ਜੀ, ਓਕੇ ਜੀ, ਇਹਦਾ ਆਂਸਰ ਆ ਜੀ, ਓਕੇ ਜੀ, ਚਲੋ। ਮੋਹਨ ਭੰਡਾਰੀ ਜੀ, ਚਲੋ ਕੋਈ ਨਾ ਜੀ, ਵੈਸੇ ਇਦਾਂ ਦੇ ਕੁਸ਼ਚਨ ਆ ਸਕਦੇ ਆ, ਇੱਕ ਅੱਧਾ ਕੁਸ਼ਚਨ ਤਾਂ ਕਰਕੇ ਬਣਾ ਦਿੱਤਾ, ਠੀਕ ਹੈ ਜੀ। ਚਲੋ ਜਿਉਂਦੇ ਵੱਸਦੇ ਰਹਿਣ ਸਾਰੇ, ਠੀਕ ਹੈ ਜੀ, ਥੈਂਕ ਯੂ ਸੋ ਮਚ ਸਭ ਦਾ। ਚਲੋ ਜੀ ਠੀਕ ਹੈ, ਹੁਣ 10 ਵੀ ਵੱਜਣ ਵਾਲੇ ਆ, ਐਸ ਐਸ ਦੀ ਕਲਾਸ ਦਾ ਸਮਾਂ ਹੋ ਗਿਆ, ਇਸ ਲਈ ਓਵਰ ਕਰਦੇ ਹਾਂ ਕਲਾਸ ਇੱਥੇ। ਬਾਏ ਬਾਏ ਐਂਡ ਗੁੱਡ ਨਾਈਟ ਜੀ, ਮਿਲਦੇ ਹਾਂ ਬ੍ਰੇਕ ਤੋਂ ਬਾਅਦ, ਸੋਣਾ ਨਹੀਂ, ਬ੍ਰੇਕ ਤੋਂ ਬਾਅਦ ਮਿਲਦੇ ਹਾਂ ਐਸ ਐਸ ਦੀ ਕਲਾਸ 'ਚ।